ਮੇਰੀ 2017 ਚ ਸਰਜਰੀ ਹੋਈ। ਸਰਜਰੀ ਕਰਾਉਣ ਦੀ ਵਜ੍ਹਾ ਮੋਟਾਪਾ ਬਹੁਤ ਜ਼ਿਆਦਾ ਸੀ, ਪਸੀਨਾ ਆਈ ਜਾਣਾ, ਤੁਰਿਆ ਫਿਰਿਆ ਨਾ ਜਾਣਾ। ਜਿਵੇਂ ਮਾਰਕੀਟ ਜਾਣਾ ਬੱਚਿਆਂ ਦੇ ਨਾਲ ਉਤਰ ਕੇ ਨਾਲ ਨਹੀਂ ਸੀ ਉਹਨਾਂ ਦੇ ਤੁਰ ਸਕਦਾ ਹੁੰਦਾ, ਔਰ ਘੁਰਾੜੇ ਬਹੁਤ ਆਉਂਦੇ ਸੀ। ਔਰ ਇਸ ਕਾਰਨ ਤੋਂ ਆ ਕੇ ਮੈਂ ਡਾਕਟਰ ਸਾਹਿਬ ਦਾ ਪਤਾ ਚੱਲਿਆ, ਫਿਰ ਸਰਜਰੀ ਕਰਾਈ। ਪਹਿਲਾਂ ਮੇਰਾ weight ਸੀਗਾ 1 ਕੁਆਂਟਲ 4 ਕਿਲੋ। ਸਰਜਰੀ ਤੋਂ ਬਾਅਦ ਹੌਲੀ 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 ਘਟਦਾ ਇਸ ਟਾਈਮ ਮੇਰਾ 63 ਕਿਲੋ 700 ਗ੍ਰਾਮ ਆ। ਹੁਣ ਮੈਨੂੰ ਕੋਈ ਪ੍ਰੋਬਲਮ ਨਹੀਂ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਕੁਲਾਰ, ਬੈਰੀਐਟਿਕ ਅਤੇ ਮੈਟਾਬੋਲਿਕ ਸਰਜਨ। ਸਲੀਪ ਐਪਨੀਆ ਜਿਹੜਾ ਕਿ ਬੈਠੇ ਬੈਠੇ ਨੀਂਦ ਆ ਜਾਣੀ, ਰਾਤ ਨੂੰ ਸਾਹ ਰੁਕ ਜਾਣਾ, ਇਹਦੇ ਬਾਰੇ ਵਧੇਰੇ ਜਾਣਕਾਰੀ ਲਈ ਤੁਸੀਂ ਸਾਡਾ YouTube ਚੈਨਲ ਅਤੇ Instagram ਚੈਨਲ ਕਲਿੱਕ ਕਰੋ। ਥੈਂਕ ਯੂ।